खूबसूरत गल किसी विद्वान ने लिखी कह लगे कई बार तो ऐसा होता है कि वो अपने हाथ में दीपक लैके तुर गए। बड़ी खूबसूरत गल लिखी कह लगे कोई किसी के घर मित्र गया शाम पै गई अखा तो अंधला सी रात पई कह लगा मैं वापस जाना है भरावा मैं वापस जाना है। उन्हें आखिया रात का टाइम है सवेरे चला जाए कह लगा मेरे वास्ते रात के दिन में की फर्क है अंधला रात के दिन में की अंतर है मेरे वास्ते रात होवे दिन होवे कोई फर्क नहीं पैंदा बल्कि मैनू रात नू सफर करना सौखा है क्योंकि ट्रैफिक नहीं हुंदी रात नू सफर करना रश नहीं हुंदा मैं आसानी नाल घर पहुंच जावांगा अखां तों अंधला टो टो के पहुंच जावांगा। मित्र बड़ा सियाना सी उन्हें आख्या रात दे अंधेरे विच किते किसे चीज नाल टकरा ना जाए उन्हें एक लैंप जगाई। राइटर ने बड़े खूबसूरत ख्याल लिखा है उन्हें एक लैंप जगाई ते लैंप जगा के अपने उस अंधले मित्र नू दीवा जगा के उन्दे हाथ फड़ा दिता कहन लगा आ लैंप लै जा। गुस्से विच आ गया मेरे नाल मजाक करना है मैनू इस लैंप का की फायदा मैं अखां तो अंधला इस लैंप नाल बिल्कुल राह दिस पैना है इस लैंप का मैनू कोई लाभ है। मित्र सियाना सी उन्हें आख्या भलिया मैनू पता है तू अंधला है मैनू पता है तू अंधला है तेनू इस लैंप का कोई फायदा नहीं पर कम से कम जेड़ा सुनाखा तेरे अगो आ रहा होगा वह तो तेरे हाथ में लैंप होगी उन्होंने तो तू दिस पाएगा नहीं भी कोई आ रहा। ख्याल बड़ा खूबसूरत कह लगा तू इध लै तेनू इस लैंप का लाभ कोई नहीं पर मैं तेरे हाथ जगा के इस लिए देना चाहना ये जगदी लैंप तेरे हाथ होएगी अगो कोई होर आ रहा हो रात के अंधेरे में तेरे नाल टकरा ना जाए इसलिए उन्हों ते दिस पवे ना तेरे हाथ की लैंप। कह लगा गल ते सियाने हाथ में लैंप फड़ के रात के अंधेरे में तुर पिया अंधला चार कदम गया अंधेरी आई अंधेरी आई लैंप बुझ गई हवा का बुल्ला आया हाथ में फड़ी हुई लैंप बुझ गई तुरया जा रहा सी कुछ दूरी ते गया कोई टकरा गया कोई टकरा गया अगों गुस्से नाल उलांबे नाल उन्हों आखन लगा पड़िया मैनू ते भले नहीं दिसदा तैनू भी नहीं दिसदा मैनू ते भला नहीं दिसदा तैनू भी नहीं दिसदा आ मैं हाथ विच लंप फड़ी हुई है तैनू ही लंप देख के बच जाना चाहिए सी तैनू नहीं दिसदा। ओ हस गया कह लगा भोलिया तेनू दिसदा नहीं इस वास्ते तेनू ये भी नहीं पता लगा तू अपने हाथ की लंप भी बुझा बैठा है तेनू पता नहीं तू अंधला है तेरी अखां की रोशनी कोई नहीं जोत चली गई इस वास्ते ये नहीं कि मैनू नहीं दिसदा तेनू इन्ना भी नहीं पता लग सकिया तू इन्ना भी नहीं जान सकिया जिहड़ी तेरे हाथ विच लंप लै के तुरन दी गल सी ओह भी खत्म हो गई है क्योंकि इस हवा दे बुल्ले ने तेरे हाथ दी लंप भी बुझा दित्ती है तू इन्हू सुरक्षित नहीं रख सकिया। उत्ते बड़ा सुंदर ख्याल दिंदा कहिंदे कुछ लोग ऐसे ने गुरबाणी गुरमत एक रोशनी है गुरमत सिद्धांत एक रोशनी है पर उन्हां दा अपना जीवन अंधला हो चुका है अज्ञानता विच ते जे भला कोई आखे कि इन्हां
ਹੱਥ ਵਿੱਚ ਜਗਦੀ ਹੋਈ ਇੱਕ ਲੈਂਪ ਹੈ ਗੁਰਬਾਣੀ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੀ, ਭਲਾ ਇਹਦੇ ਸਹਾਰੇ ਸੰਸਾਰ ਦੇ ਟਕਰਾਅ ਤੋਂ, ਦੁਨੀਆਂ ਅੰਦਰ ਔਕੜਾਂ ਤੋਂ, ਠੇਡਿਆਂ ਤੋਂ ਬਚ ਜਾਣਗੇ? ਉਹ ਭੋਲੇ ਤਾਂ ਇੰਨਾ ਨਹੀਂ ਸਮਝ ਸਕੇ, ਇੱਕ ਲੋਭ ਦੀ, ਇੱਕ ਲਾਲਚ ਦੀ, ਇੱਕ ਅਗਿਆਨਤਾ ਦੀ, ਇੱਕ ਹਉਮੈ ਦੀ ਅੰਧੇਰੀ ਆਈ ਹੈ, ਉਹਨਾਂ ਦੇ ਹੱਥ ਵਿੱਚ ਜਗਦੀ ਹੋਈ ਲੈਂਪ ਵੀ ਬੁੱਝ ਗਈ। ਜਗਦੀ ਹੋਈ ਲੈਂਪ ਬੁੱਝ ਕਾਰਨ, ਬੁੱਝ ਜਾਣ ਕਾਰਨ ਉਹ ਦੂਜਿਆਂ ਨੂੰ ਉਲਾਂਭੇ ਦੇਈ ਜਾਂਦੇ ਨੇ, ਤੈਨੂੰ ਨਹੀਂ ਦਿਸਦਾ ਮੇਰੇ ਹੱਥ ਦੀ ਲੈਂਪ, ਮੇਰੇ ਕੋਲ ਵੀ ਤਾਂ ਗੁਰਮਤਿ ਸਿਧਾਂਤ ਹੈ। ਕਹਿੰਦੇ ਨੇ ਸਾਨੂੰ ਇਹ ਗੁਰਮਤਿ ਪੜ੍ਹਾਉਣ ਵਾਲਾ ਹੈ। ਪਿਛਲੇ ਦਿਹਾੜਿਆਂ ਵਿੱਚ ਮੈਂ ਕੀ ਆਖਾਂ, ਕੋਈ ਵੀਰ, ਐਸਾ ਵੀਰ ਜਿਹੜਾ ਸਿੱਖ ਸੰਸਾਰ ਦੀ ਸਭ ਤੋਂ ਵੱਡੀ ਸੰਸਥਾ ਦਾ ਜ਼ਿੰਮੇਵਾਰ ਮਨੁੱਖ ਹੈ, ਜੇ ਉਹਨੂੰ ਕਿਸੇ ਨੇ ਗੁਰਮਤਿ ਦੀ ਗੱਲ ਕੋਈ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਵਾਬ ਬੜਾ ਹੰਕਾਰ ਨਾਲ ਭਰਿਆ ਹੋਇਆ, ਤੂੰ ਮੈਨੂੰ ਕੌਣ ਹੋਣਾ ਗੁਰਮਤਿ ਸਮਝਾਉਣ ਵਾਲਾ? ਉਹ ਭਲਿਆ, ਤੂੰ ਸਮਝਣਾ ਮੇਰੇ ਹੱਥ ਗੁਰਮਤਿ ਦੀ ਕਿਸਵੱਟੀ ਹੈ। ਕਾਸ਼ ਤੂੰ ਆਪਣੇ ਹੱਥ ਦੀ ਇਸ ਗੁਰਮਤਿ ਸਿਧਾਂਤ ਦੀ ਲੈਂਪ ਨੂੰ ਜਗਦਾ ਰੱਖ ਸਕਦਾ। ਜਗਦੀ ਹੋਈ ਰੋਸ਼ਨੀ ਸੀ, ਉਜਾਰੋ ਦੀਪਾ ਸੀ, ਇਸ ਹੰਕਾਰ ਤੇ ਹਉਮੈ, ਇਸ ਲੋਭ ਲਾਲਚ ਦੀ ਹਵਾ ਨੇ, ਅੰਧੇਰੀ ਨੇ ਉਹਦੇ ਹੱਥੋਂ ਉਹ ਵੀ ਬੁਝਾ ਦਿੱਤਾ ਹੈ। ਹੁਣ ਕੇਵਲ ਤੇ ਕੇਵਲ ਠੇਡੇ ਨੇ, ਤੇ ਟਕਰਾਉਂਦਾ ਵੀ ਆਪ ਹੈ, ਤੇ ਫਿਰ ਪੁੱਛਦਾ ਦੂਜੇ ਕੋਲੋਂ, ਤੈਨੂੰ ਵੀ ਨਹੀਂ ਦਿਸਦਾ ਟਕਰਾਉਂਦਾ ਆਪ, ਤੇ ਦੂਜੇ ਨੂੰ ਉਲਾਂਭਾ ਦਿੰਦਾ, ਤੈਨੂੰ ਵੀ ਨਹੀਂ ਦਿਸਦਾ, ਵੇਖ ਮੇਰੇ ਹੱਥ ਵਿੱਚ ਲੈਂਪ ਹੈ। ਉਹ ਭਲਿਆ, ਕਾਸ਼ ਕਦੀ ਤੂੰ ਆਪਣੇ ਹੱਥ ਵਿੱਚ ਫੜੀ ਹੋਈ ਲੈਂਪ ਨੂੰ ਪਛਾਣ ਸਕਦਾ। ਉਹ ਜੋਤ ਬੁਝਾ ਚੁੱਕਾ ਹੈ, ਜੋ ਦਰਬਾਰ ਸਾਹਿਬ ਦੀਆਂ ਬਰੂਹਾਂ ਵਿੱਚ ਜਗਦੀ ਹੈ ਨਾ, ਉਹ ਤੇਰੇ ਹੱਥ ਵਿੱਚ ਬੁੱਝ ਜਾਂਦੀ ਹੈ। ਉਹ ਜੋਤ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਉਚਾਈਆਂ ਤੇ ਜਗਦੀ ਹੈ ਨਾ, ਉਹ ਤੇਰੇ ਹੱਥ ਛੋਣ ਨਾਲ ਬੁੱਝ ਜਾਂਦੀ ਹੈ, ਕਿਉਂਕਿ ਤੂੰ ਉਹਨੂੰ ਸੰਭਾਲ ਨਹੀਂ ਸਕਦਾ। ਗੁਰੂ ਨੇ ਉਹ ਗੱਲ ਬਾਣੀ ਵਿੱਚ ਆਖ, ਕਹਿਣ ਲੱਗੇ ਪਤਾ ਜੀ ਇਹ ਕਿਉਂ ਹੋਇਆ? ਆਪਣੀ ਰਸਨਾ ਤੋਂ ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ ਗੁਰੂ ਜਿਨ੍ਹਾਂ ਦਾ ਅੰਧਲਾ, ਫੈਸਲਾ ਮੇਰਾ ਨਹੀਂ ਬਾਣੀ ਦਾ, ਗੁਰੂ ਜਿਨ੍ਹਾਂ ਦਾ ਅੰਧਲਾ, ਸਿੱਖ ਵੀ ਅੰਧੇ ਕਰਮ ਕਰੇ। ਸੋਚਣਾ ਇਹਦਾ ਮਤਲਬ, ਗੁਰੂ ਗੁਰੂ ਵਿੱਚ ਅੰਤਰ ਹੈ, ਜਿਹਦੀ ਅਗਵਾਈ ਵਿੱਚ ਸਿੱਖ ਮਨੁੱਖ ਚੱਲਦਾ ਹੈ ਨਾ, ਅਸਲ ਗੁਰੂ ਦਾ ਮਸਲਾ ਅਰਥ ਇਹ ਹੈ। ਇਹਦਾ ਮਤਲਬ ਕੋਈ ਗੁਰੂ ਐਸਾ ਵੀ ਜਿਹਦੀਆਂ ਆਪਣੀਆਂ ਅੱਖਾਂ ਨਹੀਂ, ਨਹੀਂ ਤਾਂ ਜੇ ਸਾਰੇ ਗੁਰੂ ਪਵਿੱਤਰ ਤੇ ਉਜਾਲਾ ਹੀ ਹੋਣ, ਜੇ ਸਾਰੇ ਗੁਰੂ ਰੋਸ਼ਨੀ ਹੋਣ, ਤੇ ਗੁਰੂ ਤਾਂ ਆਪਣੀ ਰਸਨ ਤੋਂ ਇਹ ਗੱਲ ਆਖ ਰਿਹਾ। ਜੇ ਸੋ ਚੰਦਾ ਉਗਵੇ, ਸੂਰਜ ਚੜੇ ਹਜ਼ਾਰ, ਇਹਤੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ। ਇਹਦਾ ਮਤਲਬ ਕੋਈ ਗੁਰੂ ਐਸਾ ਵੀ ਹੈ ਜਿਹੜਾ ਰੋਸ਼ਨੀ ਨਹੀਂ, ਕੋਈ ਗੁਰੂ ਐਸਾ ਵੀ ਹੈ ਜਿਹਦੀਆਂ ਆਪਣੀਆਂ ਅੱਖਾਂ ਵਿੱਚ ਜੋਤ ਨਹੀਂ? ਖਿਆਲ ਕਰਿਓ, ਜਿਹਦੀਆਂ ਅੱਖਾਂ ਵਿੱਚੋਂ ਜੋਤ ਚਲੀ ਜਾਏ ਨਾ, ਉਹਦਾ ਇਲਾਜ ਵੀ ਕੋਈ ਨਹੀਂ ਜੇ ਹੁੰਦਾ। ਜੇ ਭਲਾ ਹਰ ਅੰਧਲੇ ਦਾ ਇਲਾਜ ਹੋ ਸਕੇ, ਦੁਨੀਆਂ ਅੰਦਰ ਕੋਈ ਅੰਧਲਾ ਨਾ ਰਹੇ। ਪਰ ਜਦੋਂ ਤੁਸੀਂ ਇਲਾਜ ਲਈ ਡਾਕਟਰ ਕੋਲ ਜਾਂਦੇ ਹੋ ਨਾ, ਕਦੀ ਵੇਖਿਓ ਉਹ ਅੱਖਾਂ ਦਾ ਟੈਸਟ ਕਰਦਾ,
ਉਹ ਵੇਖਦਾ ਪਿੱਛੇ ਜੋਤ ਹੈ, ਕਿਸੇ ਦਾ ਅੱਖ ਦਾ ਅੰਨਾ ਖਰਾਬ ਹੋ ਸਕਦਾ, ਪਾਠ ਖਰਾਬ ਹੋ ਸਕਦਾ, ਉਹ ਚੇਂਜ ਹੋ ਜਾਂਦਾ, ਬਦਲ ਹੋ ਜਾਂਦਾ। ਆਪਾਂ ਅੱਖਾਂ ਦਾਨ ਕਰਨ ਦੀ ਗੱਲ ਆਮ ਅਕਸਰ ਆਉਂਦੀ ਹੈ, ਇੱਕ ਖਿਆਲ ਕਰਿਓ, ਉਹ ਅੱਖਾਂ ਦਾਨ ਕਰਨ ਵਾਲੇ ਕੇਵਲ ਆਪਣੀ ਅੱਖ ਦਾ ਇਹ ਪਾਠ ਦਾਨ ਕਰ ਸਕਦੇ ਨੇ, ਜੋਤ ਨਹੀਂ ਦਾਨ ਕਰ ਸਕਦੇ। ਡਾਕਟਰ ਜਾਂਦੇ ਨੇ, ਇੱਥੇ ਵੀ ਬੈਠੇ ਹੋਣਗੇ, ਜੋਤ ਹੋਰ ਚੀਜ਼ ਹੈ, ਪਾਠ ਹੋਰ ਚੀਜ਼ ਹੈ। ਜੇ ਕੋਈ ਕਿਸੇ ਨੂੰ ਅੱਖਾਂ ਦਾਨ ਕਰਦਾ ਹੈ ਤਾਂ ਕੇਵਲ ਇੱਕ ਅੰਨ ਇੱਕ ਪਾਠ ਅਦਾ ਕਰ ਸਕਦਾ ਹੈ, ਦੇ ਸਕਦਾ ਹੈ। ਪਰ ਜੇ ਕੋਈ ਆਖੇ ਅੱਖਾਂ ਦੀ ਜੋਤ ਵੀ ਦੇ ਸਕਦਾ, ਬਿਲਕੁਲ ਨਹੀਂ ਦੇ ਸਕਦਾ, ਉਹ ਕੇਵਲ ਅਤੇ ਕੇਵਲ ਮੇਰਾ ਪ੍ਰਭੂ ਦਿੰਦਾ ਹੈ, ਉਹ ਕੇਵਲ ਅਤੇ ਕੇਵਲ ਮੇਰਾ ਗੁਰੂ ਦਿੰਦਾ ਹੈ।